ਸਬੀਰਨ ਬਲਬੀਰ ਪਚੰਗੀ ਗਰੁੱਪ ਵੱਲੋਂ ਅ ਕਲਦੀਪ ਮਾਨਕ ਦੇ ਵਿਛੋੜੇ ਦਾ ਬਹੁਤ-ਬਹੁਤ ਅਫਸੋਸ ਹੈ ਮੈਂ ਬ੍ਰਿਟਿਸ਼ੇ ਦਾ ਬਹੁਤ-ਬਹੁਤ ਤੰਬਾਰ ਕਰਦਾ ਜਿਨ੍ਹਾਂ ਨੇ ਪਚੰਗੀ ਗਰੁੱਪ ਨੂੰ ਇੱਥੇ ਸੱਦਿਆ ਹੈ ਉਹਦੀਆਂ ਬੜੀਆਂ ਜਾਂਦਾ ਉਹਦੇ ਬੜੇ ਅਸੀਂ ਗਾਣੇ ਗਾਏ ਆਪਣੇ ਪ੍ਰੋਗਰਾਮਾਂ ਵਿੱਚ ਵਿਆਹ ਸ਼ਾਦੀਆਂ ਤੇ ਬੜੇ ਉਹਦੇ ਗਾਣੇ ਗਾਉਂਦੇ ਰਹੇ ਆ ਤੇ ਇੱਕ ਦੋ ਲਾਈਨਾਂ ਮੈਂ ਆਪਦੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗਾ ਜੋ ਕਿ ਮਾਨਕ ਸਾਹਿਬ ਦਾ ਵੀ ਇਹ ਫੇਵਰੇਟ ਗਾਣਾ ਸੀ ਔਰ ਅਸੀਂ ਵੀ ਉਹ ਗਾਣਾ ਬਹੁਤ ਪ੍ਰੋਗਰਾਮ ਤੇ ਗਾਉਂਦੇ ਰਹੇ ਆ ਇਸ ਤਰ੍ਹਾਂ ਹੈ ਇਹ ਦੁਨੀਆ ਤੋਖੇ ਬਾਜਾਂ ਦੀ ਇੱਥੇ ਯਾਰ ਬਣਾ ਕੇ ਠੱਗਦੇ ਨੇ ਉਤਮੋ ਮਨ ਦਿਲ ਦੇ ਕਾਫਰ ਐ ਗੰਗਾ ਦੇ ਪੰਡਤ ਲੱਗਦੇ ਨੇ ਇਹ ਦੁਨੀਆ ਤੋਕੇ ਵਜਾਂਦੀ ਉਹ ਵਕਤ ਬੜਾਈ ਦੂਰ ਗਿਆ ਜਦੋਂ ਪੱਗ ਵਟਾਈ ਜਾਂਦੀ ਸੀ ਯਾਰੀ ਦੀਆਂ ਕਸਮਾਂ ਰੱਖਣ ਲਈ ਉਹ ਜਿੰਦ ਜਾਨ ਜਿੰਦ ਦੇ ਜਾਨ ਲੁਟਾਈ ਜਾਂਦੀ ਸੀ ਹੁਣ ਲੋੜ ਪਵੇ ਤਾਂ ਐ ਸਾ ਕੀ ਹੁਣ ਲੋੜ ਪਵੇ ਤਾਂ ਐ ਸਾਥੀ ਬਹਿ ਜਾਂਦੇ ਬਾਂਗਰ ਝੱਗਦੇ ਨੇ ਇਹ ਦੁਨੀਆ ਧੋਖੇ ਵਾਜਾਂਦੀ ਇੱਥੇ ਯਾਰ ਬਣਾ ਕੇ ਠੱਗਦੇ ਨੇ ਉਤਮੋ ਮਨ ਦਿਲ ਦੇ ਕਾਫਰ ਐ ਗੰਗਾ ਦੇ ਪੰਡਿਤ ਲੱਗਦੇ ਨੇ ਇਹ ਦੁਨੀਆ ਧੋਖੇ ਵਾਜਾਂਦੀ ਇਹ ਗਾਣੇ ਔਰ ਮୋ ਇੱਕ ਹੋਰ ਫੇਵਰੇਟ ਬੜਾ ਗਾਣਾ ਸਾਡੇ ਪਸੰਦ ਸਗਾ ਉਹ ਸਗਾ ਕਿ ਜੋ ਵੀ ਪੰਜਾਬ ਦੇ ਫੋਕ ਗੀਤ ਇਹ ਮੇਲਿਆਂ ਵਿੱਚ ਅਸੀਂ ਸੁਣਿਆ ਕਰਦੇ ਸਾਂ ਨਿੱਕੇ ਹੁੰਦੇ ਉਹਨਾਂ ਸਾਰੀਆਂ ਕਲੀਆਂ ਨੂੰ ਔਰ ਲੋਕ ਗੀਤਾਂ ਨੂੰ ਮਾਨਕ ਸਾਹਿਬ ਨੇ ਇਹ ਗੀਤਾਂ ਵਿੱਚ ਰਿਕਾਰਡ ਕਰਕੇ ਗਾਇਆ ਜੋ ਕਿ ਦੁੱਲਾ ਪੱਟੀ ਦਾ ਗਾਣਾ ਬੜਾ ਮਸ਼ਹੂਰ ਹੈ ਉਹ ਸਾਡੇ ਬਹੁਤ ਪਸੰਦ ਸੀ ਆਮ ਤੌਰ ਤੇ ਗਾਇਆ ਕਰਦੇ ਸਾਂ ਉਹ ਹੈ ਦੁੱਲੇ ਆਵੇ ਟੋਕਰਾ ਚਕਾਈ ਆਣ ਕੇ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ ਦੁਲਿਆ ਵੇ ਟੋਕਰਾ ਚ ਕਾਈ ਆਣ ਕੇ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ ਦੁਲਿਆ ਵੇ ਟੋਕਰਾ ਚ ਕਾਈ ਆਣ ਕੇ ਟੋਕਰ ਦਾ ਭਾਰ ਨਹੀਂ ਉਹ ਹੈਗਾ ਸਖਣਾ ਚੱਕ ਨਹੀਂ ਹੁੰਦਾ ਵਿੱਚ ਕਾ ਦੇ ਮੱਖਣਾ ਜੱਗ ਵਿੱਚੋਂ ਜਾਏਗਾ ਜਵਾਨੀ ਮਾਨ ਕੇ ਦੁਨਿਆ ਵੇ ਟੋਕਰਾ ਚ ਕਾਈ ਆਣ ਕੇ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ ਦੁਨਿਆ ਵੇ ਟੋਕਰਾ ਚ ਕਾਈ ਆਣ ਕੇ